বন্ধুনাথ কোথায় গিয়া? বসুন চুপি নেই হ্যাঁ ও দে টানে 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 কাছে কি আ? হ্যাঁ এদের আও, আজ আজ গল শুনুন, উঠ কে চাল দি সাবাস। তাহলে কি করতা সি? হ্যাঁ কি করতি সি? লাটো থলে चीची खानी मेरे बोतने है ना, है ना खानी है ना चीची? शरीफ लड़का, शरीफ लड़का है तू, सच में शरीफ लड़का है, बोलता नहीं। ओहो शर्माता है, शर्माता है तू। हाँ जी सत श्री अकाल जी, सारों की हाल चाल है जी। मैं तुहाडा अपना रत्तू फिटनेस, तो सब तो पहला सॉरी फील करदा जी सारिआं नूं, अज बड़े दिनों बाद ब्लॉग बना रहे हैं। सो मैं तुहानूं लास्ट वीडियो दे विच भी एक्सप्लेन किया सी कि फैमिली दे विच घर दे विच थोड़ी प्रॉब्लम हो गई सी, जिहनूं थोड़ी नहीं बहुत ज़्यादा वड्डी कह सकदे हां कि प्रॉब्लम हो गई कि मेरे फादर साहब साडे विच हुण नहीं रहे। सो उहदे करके मैं थोड़ा जिहा ब्लॉग लई भी लेट सी, ते मैं तुहानूं लास्ट वीडियो 'च एक्सप्लेन भी किया सी कि मैं न्यू ब्लॉग क्यों नहीं बनाया, तो वो करके थोड़ा बिजी रेंदे सी, हॉस्पिटल जाना आना तुहानू पता ही है, बंदा बिजी रहिंदा, घर च प्रॉब्लम होवे स्पैशली फादर साहब साडे। चलो हुण जो परमात्मा मंजूर, आपां इही कह सकते हैं कि जो वाहिगुरू नूं मंजूर, जिन्ना कु उहनां दा कहिंदे हुंदे आ लिखिआ सी हिसाब किताब उन्ना कु पूरा हो गया, तो फिर भी आपां परमात्मा अगे अरदास करदे आ कि चलो उहनां नूं अपने चरणी ला के रखण। तो अज तुहाडी भी सारिआं दी वेट जिहड़ी सीगी उह आपां खत्म कर दित्ती आ। सो अज मैं सोचा सी कि ऑस्कर का ट्रेनिंग ब्लॉग बनाया जाए, काफ़ी टाइम हो गया कि आप ऑस्कर के ट्रेनिंग ब्लॉग की गल करते कि लास्ट वीडियो में मैं उन्होंने कहा कि जाता इस वीक या नैक्सट वीक मैं बनाऊँगा, लेकिन फादर साहब थोड़े ज़्यादा प्रॉब्लम जा गया से करके फिर ब्लॉग थोड़ा होर लेट हो गया। तो अच्छ आप सारे लिए ऑस्कर का ट्रेनिंग ब्लॉग लैके आए हैं, तो सो पहला तुम्हें दस दईए, पहला तो देख ही लो ये जनाब बनी नज़ारे ना रेस्ट कर रहे हैं। ऑस्कर हाँ गुड बॉय आए, तो इनू देखो सारा कुछ पता आप कहने इनू ही नहीं, कोई भी तुसी डॉग ले लो, जिहड़ा मर्जी एनीमल ले लो, जिदा दी तुसी उन्हूं अकल देनी है, डॉग ने जां एनीमल ने किसी तरह का भी आ, जरूरी नहीं हो कि ब्रीडर आ जां स्ट्रीट डॉग आ, कोई भी हो सकता, जिदा दी अपनी जिदा कह सकते कि अपना बच्चा आ, जिन्नी कि आपां नूं स्टडी दिंदे आ बच्चे नूं उही गांह काम आउंदी आ। सो इहनूं जिन्नी कि सेंस दित्ती आ उहदे हिसाब नाल ही चलदा, इहनूं सारा पता की माड़ा ते की चंगा आ, ते जो भी आपां इहनूं कहिंदे आ हर चीज़ नूं इह सुणदा बड़े प्यार नाल ते बड़े दिमाग नाल उहनूं समझदा आ कि की करन नूं मैनूं कहा आ जां की करन नूं नहीं कहा। बाकी तुसीं जिन्हां ने मैनूं फॉलो किया लास्ट वीडियो में भी देखिया होनियां ने, काफ़ी वीडियोस अपलोड भी ने, तो काफ़ी जिहड़े बंदे इदां दे जिहड़े वीडियो नूं डाउनलोड करके तो अपने चैनल जां अपने किसी भी इंस्टाग्राम प्रोफाइल के उत्ते अपलोड करते हैं, तो कह सकते हैं कि काफ़ी फेमस अपना पुत्त। तो लो जी हुण इधर आके सौं गया आ, हाल दा इत्थों गया इधर लेट गया, गर्मी आ जी थोड़ी जी, तो उहदे करके फ्लोर थोड़ा ठंडा आ, तो इस करके लेट जांदे, इहनां नूं गर्मी थोड़ी ज़्यादा लगती होंदी आ। चलो हुण आपां गल करदे हां जी ऑस्कर नूं ट्रेनिंग किवें दित्ती, तो ऑस्कर सारियां गल्लां किवें समझदा, किवें मानदा, तो किद्दां अपने दिमाग नूं हचलाउंदा आ। ठीक है जी, सब तो पहला आ मगर की करता करती उही गल, ये भी देख लो तुसीं, लो जी किचन स्टार्ट कीती नहीं हले, तो इन्होंने जनाब उन्होंने पहले ही आह काम करता, माता भी साड़ी सिराई कराउंदी आ, चलो कोई नहीं उपर बारिश होंदी सी सवेरे, सो उहदे करके उन्होंने फिर किचन हले काम काफ़ी पिया आ, किचन का काम थोड़ा जिहा ओपन ही बनाई हुई है लॉबी दे विच, सो उन्हां दी किचन नीचे आ, वैसे मेरी अपनी है, मैं तुहानूं पता जिम जाना अपनी डाइट डूइट रेडी कर दिंदी, सो उहदे करके ते इन्हां ने कुछ होर ही कश कर लिया। चलो ठीक है कोई नहीं, मिलते हैं ऑस्कर वल। ऑस्कर है बेबी ये ऑस्कर जी, सब तो पहला तुहानू दसदा मैं इनू ट्रेनिंग किदा दिती जाती है, तो की सिस्टम आ ट्रेनिंग का, देखो आया जी जरूरी चीज़ा, ठीक है जी ये है स्नैक्स ये, ठीक है और देखो आ गया है ना, खानी है पुत्री चीची, चीची खानी है, देखो सारा बोलो उच्ची जोर नाल, देखो इनू किन्ना पता है कि मेरी चीज़ लैके आती है, मेरी कैल्शियम बोन आ जां मेरे बिस्किट आ भी मैं खाने आ ये, है ना निक्की निक्की गल का इनू पता, देखो उत्थे बैठा रहना, इनू पता जद तक मैनू बुलाउंदा नहीं जद तक मैनू कहिंदा नहीं इहने आना नहीं,
ਓਸਕਰ ਕਮ ਹੇਅਰ ਕਮ ਹੇਅਰ ਗੁੱਡ ਬੁਆਏ। ਦੇਖੋ ਹਰ ਇੱਕ ਚੀਜ਼ ਦਾ ਪਤਾ ਬੈਠਦਾ ਇਸ ਕਰ ਲਏ ਇਸ ਕਰਕੇ ਆ ਇਹਨੂੰ ਪਤਾ ਆ ਕਿ ਜਦੋਂ ਵੀ ਮੈਨੂੰ ਕੋਈ ਵੀ ਚੀਜ਼ ਮਿਲਦੀ ਆ ਖਾਣ ਦੇ ਲਈ ਤਾਂ ਮੈਨੂੰ ਬੈਠਣਾ ਹੀ ਪੈਂਦਾ ਆ ਅਤੇ ਇਹਨੂੰ ਕੋਈ ਬੇਸਬਰੀ ਨਹੀਂ ਹੈਗੀ ਖਾਣ ਦੇ ਲਈ। ਜਦੋਂ ਇਹਨੂੰ ਆਪਾਂ ਕਹਾਂਗੇ ਚੀਜ਼ ਨੂੰ ਉਦੋਂ ਹੀ ਖਾਂਦਾ। ਤੁਸੀਂ ਸਾਰੀਆਂ ਵੀਡੀਓਜ਼ ਇਹਦੀਆਂ ਸਾਰਿਆਂ ਨੇ ਦੇਖੀਆਂ ਹੋਈਆਂ ਆ। ਸੋ ਇਹ ਹੈਗਾ ਜੀ ਇਹਦੇ ਸਨੈਕਸ ਅਤੇ ਸਨੈਕਸ ਤੋਂ ਬਿਨਾਂ ਆਪਾਂ ਕੋਈ ਵੀ ਚੀਜ਼ ਲੈ ਲਓ ਜਿਹੜੀ ਆਪਾਂ ਆਪਣੇ ਪੈਟ ਨੂੰ ਦਿੰਦੇ ਹਾਂ ਚਾਹੇ ਉਹ ਕੈਲਸ਼ੀਅਮ ਪਾਉਣਾ ਚਾਹੇ ਉਹ ਬਿਸਕਿਟ ਆ ਅਤੇ ਇਹਦੇ ਕਰਕੇ ਹੀ ਇਹਨੂੰ ਆਪਾਂ ਟ੍ਰੇਨ ਕਰਦੇ ਹਾਂ। ਇਹਦੇ ਨਾਲ ਹੀ ਇਹ ਟ੍ਰੇਨ ਹੁੰਦਾ ਆ। ਇਹਨੂੰ ਸਾਰਾ ਸਮਝਾਉਣਾ ਪੈਂਦਾ ਦੱਸਣਾ ਪੈਂਦਾ ਪੁੱਛਣਾ ਪੈਂਦਾ ਹਰ ਇੱਕ ਗੱਲ ਇਹ ਸਮਝਾਉਂਦਾ ਵੀ ਆ ਦੱਸਦਾ ਵੀ ਆ ਅਤੇ ਪੁੱਛਦਾ ਵੀ ਆ। ਇਹਦਾ ਹੈ ਮੇਰੇ ਓਸਕਰ ਦੀ ਗੱਲ ਠੀਕ ਆ ਜੀ। ਬਾਕੀ ਜੇ ਤੁਹਾਡੇ ਕੋਲ ਕੋਈ ਆਪਣਾ ਪੈਟ ਆ ਚਾਹੇ ਉਹ ਸਟਰੀਟ ਡੋਗ ਆ ਚਾਹੇ ਉਹ ਬਰੀਡ ਡੋਗ ਆ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਠੀਕ ਆ ਜੀ। ਹਰ ਇੱਕ ਨੂੰ ਆਪਾਂ ਸੈਂਸ ਦੇ ਸਕਦੇ ਹਾਂ ਹਰ ਇੱਕ ਨੂੰ ਆਪਾਂ ਟ੍ਰੇਨ ਕਰ ਸਕਦੇ ਹਾਂ। ਕਿੱਦਾਂ ਆਪਾਂ ਡੋਗ ਨੂੰ ਟ੍ਰੇਨ ਕਰਨਾ ਉਹ ਮੈਂ ਤੁਹਾਨੂੰ ਹੁਣ ਇਸ ਵੀਡੀਓ ਦੇ ਵਿੱਚ ਦੱਸੂੰਗਾ। ਸੋ ਉਹ ਆ ਜਾ ਉੱਪਰ ਹੁਣ ਉਹ ਮੋਹਿਤ ਆ ਜਾ ਉੱਪਰ। ਲਓ ਜੀ ਇਹਨੂੰ ਲੈ ਕੇ ਆਉਂਦਾ ਸੀ ਵੀਡੀਓ ਬਣਾਉਣ ਨੂੰ ਅਤੇ ਇੱਕ ਸਹੇਲੀਆਂ ਬਣੀਆਂ ਮੱਤ ਮਾਰਦੀਆਂ ਇਹਦੀਆਂ। ਇੱਕ ਦਾ ਫੋਨ ਕੱਢਦਾ ਅਤੇ ਇੱਕ ਦਾ ਫੋਨ ਆ ਜਾਂਦਾ। ਆ ਜਾ ਹੁਣ ਮੈਂ ਤਾਂ ਓਸਕਰ ਉਡੀਕਦੇ ਹਾਂ ਤੈਨੂੰ ਤੈਨੂੰ ਮੈਂ ਲੈ ਕੇ ਆਇਆ ਸੀ ਵੀਡੀਓ ਬਣਾਉਣ ਨੂੰ ਅਤੇ ਤੂੰ ਹੋਰੇ ਕੰਮੇ ਪਿਆ। ਦੇਖ ਲਓ ਇਹ ਆ ਜੀ ਆਪਣੀ ਮਾਸੀ ਦਾ ਮੁੰਡਾ ਨਿੱਕਾ ਉਨਾ ਹੀ ਤਿੱਖਾ ਅਤੇ ਓਸਕਰ ਦਾ ਯਾਰ ਇਹ ਪੱਕਾ। ਓਸਕਰ ਦੇ ਨਾਲ ਜਾਂਦਾ ਹੁੰਦਾ ਹੁਣ ਇਹ ਘੁੰਮੀ ਗਿਆ ਨਾ ਅਤੇ ਇਹ ਕਹਿ ਸਕਦੇ ਹਾਂ ਕਿ ਓਸਕਰ ਨੂੰ ਨਹੀਂ ਲੈ ਕੇ ਜਾਂਦਾ ਓਸਕਰ ਇਹਨੂੰ ਲੈ ਕੇ ਜਾਂਦਾ ਕਿਉਂਕਿ ਸਰੀਰ ਤੁਹਾਨੂੰ ਦੱਸਦਾ ਹੀ ਆ ਬੰਦੇ ਦਾ ਕੌਣ ਕਿਹਨੂੰ ਲੈ ਕੇ ਜਾਂਦਾ। ਚਲੋ ਅਤੇ ਚਲੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਓਸਕਰ ਨੂੰ ਆਪਾਂ ਕਿੱਦਾਂ ਟ੍ਰੇਨ ਕੀਤਾ ਅਤੇ ਓਸਕਰ ਕਿੱਦਾਂ ਮਤਲਬ ਹਰ ਇੱਕ ਚੀਜ਼ ਨੂੰ ਸਿੱਖਦਾ ਆ ਅਤੇ ਹਰ ਇੱਕ ਚੀਜ਼ ਕਰਦਾ ਆ। ਸੋ ਚਲੋ ਮਿਲਦੇ ਹਾਂ। ਹਾਂਜੀ ਆ ਗਿਆ ਜੀ ਦਿਖਾਉਂਦੇ ਤੁਹਾਨੂੰ ਓਸਕਰ ਨੂੰ ਕਿੱਦਾਂ ਆਪਾਂ ਟ੍ਰੇਨ ਕੀਤਾ। ਲਓ ਜੀ ਫਾਈਨਲੀ ਆਪਣਾ ਆ ਗਿਆ ਓਸਕਰ ਆਪਣੇ ਕੋਲ ਅਤੇ ਓਸਕਰ ਨੂੰ ਪਤਾ ਕਿ ਮੈਨੂੰ ਖਾਣ ਨੂੰ ਕੋਈ ਚੀਜ਼ ਮਿਲਣੀ ਆ ਅਤੇ ਇਸ ਕਰਕੇ ਓਸਕਰ ਖੜਾ ਆ। ਸੋ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਜਦੋਂ ਕਿਸੇ ਵੀ ਡੋਗ ਨੂੰ ਜਾਂ ਕਿਸੇ ਵੀ ਐਨੀਮਲ ਨੂੰ ਆਪਾਂ ਟ੍ਰੇਨ ਕਰਦੇ ਹਾਂ ਉਹਦੇ ਲਈ ਆਪਣੇ ਲਈ ਆਪਣੇ ਕੋਲ ਖਾਣੇ ਵਾਲੀ ਚੀਜ਼ ਜ਼ਰੂਰ ਹੋਣੀ ਚਾਹੀਦੀ ਆ ਜੋ ਆਪਾਂ ਇਹਨਾਂ ਨੂੰ ਦਿੰਦੇ ਹਾਂ ਅਤੇ ਮਿੱਠਾ ਬਿਲਕੁਲ ਨਹੀਂ ਦੇਣਾ ਸਾਡੀ ਚੀਜ਼ ਬਿਲਕੁਲ ਨਹੀਂ ਦੇਣੀ। ਮੇਰੇ ਹੱਥ ਵਿੱਚ ਚੀਜ਼ ਫੜੀ ਉਹ ਉਹਨੂੰ ਪਤਾ ਕਿ ਮੇਰੇ ਬਿਸਕਿਟ 'ਚ ਮੇਰੀ ਕੈਲਸ਼ੀਅਮ ਬੋਨ ਆ ਇਸ ਕਰਕੇ ਉਹ ਮੇਰੇ ਕੋਲ ਖੜਾ ਆ ਠੀਕ ਹੈ ਜੀ। ਅਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਲਾਸਟ ਆ ਦੇਖੋ ਬਿਸਕਿਟ ਮੇਰੇ ਹੱਥ ਵਿੱਚ ਆ ਇਹਨੂੰ ਪਤਾ ਕਿ ਬਿਸਕਿਟ ਮਿਲਣਾ ਆ ਸਿੱਖ ਬੈਠ ਗਿਆ ਠੀਕ ਹੈ ਜੀ ਸਿੱਟ ਕਿਹਾ ਅਤੇ ਬੈਠਾ ਹੁਣ ਇਹਨੂੰ ਮੈਂ ਹੈਲੋ ਅਦਰ ਹੈਂਡ ਦੇਖੋ ਸਾਰਾ ਪਤਾ ਹੈਲੋ ਰਾਈਟ ਹੈਂਡ ਨਾਲ ਨਹੀਂ ਕੀਤੀ ਆ ਅਤੇ ਲੈਫਟ ਹੈਂਡ ਨਾਲ ਨਹੀਂ ਕੀਤੀ ਆ ਠੀਕ ਆ। ਸੋ ਇਹ ਮੈਂ ਤੁਹਾਨੂੰ ਸਮਝਾਉਂਦਾ ਬਾਅਦ ਵਿੱਚ ਜੇ ਕਿੱਦਾਂ ਸਿੱਖਿਆ ਸੀ ਇਹਨੂੰ ਕਿਹੜੇ ਹਿਸਾਬ ਨਾਲ ਇਹ ਚੀਜ਼ ਸਿਖਾਈ ਸੀ। ਗੁੱਡ ਬਾਏ ਕਿਉਂਕਿ ਇਹਨੂੰ ਚੀਜ਼ ਦੇਣੀ ਜ਼ਰੂਰੀ ਸੀ ਨਹੀਂ ਤਾਂ ਫਿਰ ਤੁਹਾਨੂੰ ਪਤਾ ਪਜ਼ਲ ਹੋ ਜਾਂਦਾ ਬੰਦਾ ਕਿ ਹਾਂ ਵੀ ਮੈਨੂੰ ਸਮਝਾਉਂਦਾ ਸੀ ਜਾਂ ਮੈਨੂੰ ਸਿੱਟ ਲਈ ਕਿਹਾ ਅਤੇ ਖਾਣ ਦੇ ਲਈ ਚੀਜ਼ ਸੀਗੀ ਹੱਥ ਦੇ ਵਿੱਚ ਅਤੇ ਮੈਨੂੰ ਫਿਰ ਚੀਜ਼ ਦਿੱਤੀ ਨਹੀਂ ਉਹਦੇ ਕਰਕੇ ਫਿਰ ਤੁਹਾਨੂੰ ਪਤਾ ਕੋਈ ਵੀ ਬੱਚਾ ਚਾਹੇ ਆਪਣਾ ਆਪਾਂ ਨੂੰ ਚੀਜ਼ ਭੇਜਦੇ ਵੀ ਆਹ ਕੰਮ ਕਰਕੇ ਆ ਤੁਹਾਨੂੰ ਅਸੀਂ ਆਹ ਦੇਵਾਂਗੇ ਉਹ ਕਰਕੇ ਵੀ ਆ ਜਾਂਦਾ ਜੇ ਆਪਾਂ ਉਹਨੂੰ ਚੀਜ਼ ਨਹੀਂ ਦਿੰਦੇ ਤਾਂ ਉਹਨੂੰ ਫਿਰ ਬਾਅਦ 'ਚ ਫੀਲ ਹੁੰਦਾ ਕਿ ਮੈਂ ਐਵੇਂ ਗਿਆ ਚੀਜ਼ ਤਾਂ ਮੈਨੂੰ ਦਿੱਤੀ ਨਹੀਂ ਫਿਰ ਬੱਚਾ ਉੱਦਾਂ ਦਾ ਹੀ ਹੋ ਜਾਂਦਾ ਕਿ ਜਾਣ ਦਾ ਕੋਈ ਫਾਇਦਾ ਨਹੀਂ। ਸੋ ਇਸ ਕਰਕੇ ਇਹਨੂੰ ਦੇਣੀ ਪਈ ਨਹੀਂ ਤਾਂ ਇਹ ਜੇ ਸਿੱਟ ਕੇ ਤਾਂ ਬੈਠੇਗਾ ਨਹੀਂ ਇਹ ਕਹੇਗਾ ਕਿ ਮੈਨੂੰ ਚੀਜ਼ ਨਹੀਂ ਦਿੱਤੀ ਅਤੇ ਮੈਂ ਬੈਠਾ ਹਾਂ ਇਹਨਾਂ। ਅਤੇ ਹੁਣ ਮੈਂ ਤੁਹਾਨੂੰ ਸਮਝਾਉਣਾ ਕਿੱਦਾਂ ਦੇਖੋ ਇਹ ਬੈਠਾ ਆ ਜਦੋਂ ਵੀ ਆਪਾਂ ਆਪਣੇ ਤੁਹਾਡੇ ਕੋਲ ਜਿਹੜਾ ਪੈਟ ਆ ਤੁਸੀਂ ਆਪਣੇ ਪੈਟ ਨੂੰ ਕੋਈ ਵੀ ਗੱਲ ਸਮਝਾਉਣੀ ਆ ਸਭ ਤੋਂ ਪਹਿਲਾਂ ਤਾਂ ਮੈਂ ਸਿਖਾਇਆ ਸੀ ਇਹਨੂੰ ਸਿੱਟ ਬੈਠਣਾ ਠੀਕ ਆ। ਇਹਨੂੰ ਮੈਂ ਸਭ ਤੋਂ ਪਹਿਲਾਂ ਸਿਖਾਇਆ ਸੀ ਇਹ ਬੈਠਣਾ ਬੈਠਣਾ ਇੱਦਾਂ ਸਿੱਖਿਆ ਉਦੋਂ ਆਪਣੇ ਹੱਥ ਦੇ ਵਿੱਚ ਤੁਸੀਂ ਬਿਸਕਿਟ ਲੈ ਲਓ ਉਦੋਂ ਤੱਕ ਜਾਂ ਕੋਈ ਵੀ ਲੈ ਲਓ ਚੀਜ਼ ਖਾਣ ਵਾਲੀ ਜੋ ਆਪਾਂ ਪੈਟ ਨੂੰ ਦਿੰਦੇ ਹਾਂ ਉਹ ਸਨੈਕਸ ਵਗੈਰਾ ਕਿਸੇ ਤਰ੍ਹਾਂ ਦੀ ਵੀ ਅਤੇ ਉਦੋਂ ਤੱਕ ਚੀਜ਼ ਤੁਸੀਂ ਇਹਨੂੰ ਦੇਣੀ ਨਹੀਂ ਜਦੋਂ ਤੱਕ ਇਹ ਬੈਠੂਗਾ ਨਹੀਂ ਠੀਕ ਆ। ਜੇ ਤੁਹਾਡੇ ਕੋਲ ਪੈਪ ਆ ਤੁਹਾਡੇ ਆਲੇ ਦੁਆਲੇ ਘੁੰਮਦਾ ਚੀਜ਼ ਤੁਹਾਡੇ ਹੱਥ ਦੇ ਵਿੱਚ ਉਹਨੇ ਘੁੰਮੀ ਜਾਣਾ ਜਦ ਤੱਕ ਉਹਨੂੰ ਮਿਲਦੀ ਨਹੀਂ ਅਤੇ ਤੁਸੀਂ ਹੱਥ ਦੇ ਵਿੱਚ ਹੀ ਰੱਖਣੀ ਆ ਉਹਨੂੰ ਜਸਟ ਇਹ ਗੱਲ ਕਹਿਣੀ ਆ ਸਿੱਟ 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 ਉਹਨੂੰ ਇਹ ਗੱਲ ਕਹੀ ਜਾਣੀ ਆ ਕਿ ਹੱਕ ਹਾਰ ਕੇ ਥੱਕ ਕੇ ਜਦੋਂ ਉਹਨੂੰ ਚੀਜ਼ ਨਹੀਂ ਮਿਲਣੀ ਉਹਨੇ ਆਪਣੇ ਆਪ ਬਹਿ ਜਾਣਾ ਜਦੋਂ ਉਹ ਬਹਿ ਗਿਆ ਉਦੋਂ ਤੁਸੀਂ ਉਹਨੂੰ ਖਾਣ ਨੂੰ ਦੇ ਦੇਣੀ ਆ ਜੀ ਉਹਨੂੰ ਪਤਾ ਲੱਗ ਜਾਣਾ ਕਿ ਹਾਂਜੀ ਅਤੇ ਮੈਂ ਬੈਠਾ ਸੀ ਅਤੇ ਬੈਠਣ ਤੋਂ ਬਾਅਦ ਹੀ ਮੈਨੂੰ ਚੀਜ਼ ਮਿਲੀ ਆ।
ਜ਼ਰੂਰੀ ਨਹੀਂ ਕਿ ਇਹ ਫਸਟ ਟਾਈਮ ਹੀ ਹੋ ਜਾਣਾ। ਜੇ ਆਪਾਂ ਨੂੰ ਫਸਟ ਟਾਈਮ ਚੀਜ਼ ਦਿੱਤੀ ਹੈ ਤੁਹਾਨੂੰ ਕਹਿਣਾ ਸਟੇਟਸ ਬੈਠ ਗਿਆ ਅਤੇ ਨਾਲ ਹੀ ਉਹਨੂੰ ਚੀਜ਼ ਦੇ ਦਿੱਤੀ, ਜ਼ਰੂਰੀ ਨਹੀਂ ਹੈ। ਫਸਟ ਟਾਈਮ ਆ ਤੁਸੀਂ ਉਹਨੂੰ ਰਿਪੀਟ ਕਰੋ ਜਦੋਂ ਤੱਕ ਉਹਨੂੰ ਸਮੇਂ ਨਹੀਂ ਲੱਗਦੀ ਕਿ ਮੈਨੂੰ ਬੈਠਣ 'ਤੇ ਚੀਜ਼ ਮਿਲਦੀ ਹੈ। ਠੀਕ ਹੈ ਜੀ, ਅਤੇ ਇਹ ਤਾਂ ਸੀਗੀ ਇਹਦੀ ਸਿੱਟ ਦੀ। ਲਓ ਜੀ, ਪਹਿਲਾਂ ਤਾਂ ਆਪਾਂ ਸਿਖਾਇਆ ਇਹਨੂੰ ਬੈਠਣਾ ਕਿ ਸਿੱਟ ਸਿੱਟ ਕਿੱਦਾਂ ਕਰਦਾ ਹੈ, ਕਿੱਦਾਂ ਬੈਠਦਾ ਆ, ਜਾਂ ਇਹਦਾ ਕੀ ਸਿਸਟਮ ਆ, ਕਾਹਦੇ ਲਈ ਬੈਠਦਾ ਆ। ਠੀਕ ਹੈ ਜੀ, ਉਹ ਮੈਂ ਤੁਹਾਨੂੰ ਦੱਸ ਚੁੱਕਾ ਕਿ ਆਪਣੇ ਕੋਲ ਇਹ ਸਨੈਕ ਹੋਣੇ ਜ਼ਰੂਰੀ ਆ ਜਿਹਦੇ ਨਾਲ ਇਹ ਬੈਠਦਾ ਆ। ਠੀਕ ਹੈ ਜੀ, ਪਹਿਲਾਂ ਤਾਂ ਇਹਨੂੰ ਆਪਣਾ ਸਿਖਾਇਆ ਸੀਗਾ ਬੈਠਣਾ, ਉਹਦੇ ਲਈ ਆਪਾਂ ਨੂੰ ਸਨੈਕਸ ਦਿੱਤੇ ਸੀ, ਖਾਣ ਲਈ ਬਿਸਕਿਟ ਦਿੱਤੇ ਸੀ, ਜਿਹਦੇ ਕਰਕੇ ਇਹ ਬੈਠਾ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਦੱਸਦਾ ਨੈਕਸਟ ਸਟੈਪ, ਇਹਨੂੰ ਅਗਲੀ ਚੀਜ਼ ਆਪਾਂ ਕੀ ਸਿਖਾਉਣੀ ਹੈ ਅਤੇ ਕਿੱਦਾਂ ਸਿਖਾਉਣੀ ਹੈ, ਅਤੇ ਉਹਦੇ ਲਈ ਆਪਾਂ ਨੂੰ ਬਿਸਕਿਟ ਦੀ ਲੋੜ ਪੈਣੀ ਹੈ। ਉਹਦੇ ਲਈ ਆਪਾਂ ਨੂੰ ਬਿਸਕਿਟ ਦੀ ਲੋੜ ਪੈਣੀ ਹੈ, ਅਤੇ ਮੈਂ ਤੁਹਾਨੂੰ ਦੱਸਦਾ ਉਹ ਚੀਜ਼ ਆਪਾਂ ਕਿੱਦਾਂ ਸਿਖਾਉਣੀ ਹੈ। ਠੀਕ ਹੈ ਜੀ, ਆਹ ਹੁਣ ਹੈਗੇ ਜੀ ਮੇਰੇ ਕੋਲ ਬਿਸਕਿਟ। ਸੋ ਪੂਰੀ ਗੱਲ ਮੰਨੂਗਾ, ਇੱਦਾਂ ਨਹੀਂ ਕਿ ਨਹੀਂ, ਜੋ ਕਹਿਤਾ ਉਹ ਕਹਿਤਾ। ਠੀਕ, ਗੁੱਡ ਬੁਆਏ। ਦੇਖੋ ਇਹਨੂੰ ਸਾਰਾ ਪਤਾ ਕਿ ਮੈਨੂੰ ਸਿੱਟ ਕਿਹਾ, ਬੈਠਣ ਲਈ ਕਿਹਾ ਅਤੇ ਮੈਂ ਬੈਠਣਾ, ਅਤੇ ਜੋ ਆਪਾਂ ਇਹਨੂੰ ਕਹਾਂਗੇ ਤੇ ਉਹ ਮੰਨੂਗਾ। ਕਿਉਂ? ਕਿਉਂਕਿ ਆਪਣੇ ਕੋਲ ਇਹਦੇ ਬਿਸਕਿਟ ਆ, ਸਨੈਕ ਆ, ਇਹਨੂੰ ਪਤਾ ਕਿ ਮੈਨੂੰ ਖਾਣ ਨੂੰ ਚੀਜ਼ ਮਿਲਣੀ ਆ, ਅਤੇ ਉਹਦੇ ਕਰਕੇ ਹੀ ਆਪਾਂ ਕਹਿਣਾ ਮੰਨਦਾ, ਅਤੇ ਉਹਦੇ ਨਾਲ ਹੀ ਇਹਨੂੰ ਟ੍ਰੇਨ ਕੀਤਾ ਜਾ ਸਕਦਾ। ਸੋ ਆਪਾਂ ਹੁਣ ਤੁਹਾਨੂੰ ਨੈਕਸਟ ਸਟੈਪ ਦੱਸ ਰਹੇ ਹਾਂ, ਇਹਨੂੰ ਆਪਾਂ ਕੀ ਸਮਝਾਉਣਾ ਅਤੇ ਕਿੱਦਾਂ ਸਮਝਾਉਣਾ ਅਤੇ ਕੀ ਕਰੇਗਾ। ਠੀਕ ਹੈ ਜੀ, ਪਹਿਲਾਂ ਮੈਂ ਤੁਹਾਨੂੰ ਕਰਕੇ ਦਿਖਾਉਣਾ। ਹੈਲੋ ਅਦਰ ਹੈਂਡ, ਗੁੱਡ ਬੁਆਏ। ਦੇਖੋ ਉਹਨੂੰ ਹੈਲੋ ਕਿਹਾ, ਉਹਨੇ ਹੈਲੋ ਕੀਤੀ, ਅਦਰ ਹੈਂਡ ਕਿਹਾ ਅਤੇ ਉਹਨੇ ਅਦਰ ਹੈਂਡ ਨਾਲ ਹੈਲੋ ਕੀਤੀ। ਠੀਕ ਹੈ ਜੀ, ਹੁਣ ਆਪਾਂ ਨੂੰ ਦੇਣਾ ਸਨੈਕ ਬਿਸਕਿਟ, ਜਿੱਦਾਂ ਮੈਂ ਤੁਹਾਨੂੰ ਲਾਸਟ ਟਾਈਮ ਵੀ ਦੱਸ ਚੁੱਕਾ ਹਾਂ, ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਪਹਿਲਾਂ ਦੱਸ ਕੇ ਰਿਹਾ ਕਿ ਜਦੋਂ ਇਹਨੂੰ ਜਿਹੜੇ ਕੰਮ ਲਈ ਆਪਾਂ ਜਿਹੜੀ ਚੀਜ਼ ਕਰਵਾਈ ਆ ਉਹਨੂੰ ਕਰਵਾਉਣੀ ਪੈਣੀ ਹੈ ਅਤੇ ਉਹ ਇਹਨੂੰ ਦੇਣੀ ਪੈਣੀ। ਠੀਕ ਹੈ ਜੀ, ਹੁਣ ਇਹਨੂੰ ਪਤਾ ਕਿ ਮੈਂ ਤੋਂ ਹੈਲੋ ਕਰਵਾਈ ਆ ਅਤੇ ਮੈਨੂੰ ਬਿਸਕਿਟ ਮਿਲਣਾ ਹੈ, ਆ ਲਓ। ਠੀਕ ਹੈ ਜੀ, ਇਹ ਤਾਂ ਸੀ ਇਹਨੂੰ ਬਿਸਕਿਟ ਖਵਾਉਣ ਲਈ ਮੈਂ ਤੁਹਾਨੂੰ ਦੱਸ ਦਿੱਤਾ ਕਿ ਇਹਨੂੰ ਬਿਸਕਿਟ ਕਿਸ ਚੀਜ਼ ਦੇ ਖਵਾਇਆ ਅਤੇ ਇਹਨੇ ਹੈਲੋ ਕੀਤੀ ਆ ਅਤੇ ਉਹਦੇ ਕਰਕੇ ਆਪਾਂ ਇਹਨੂੰ ਬਿਸਕਿਟ ਦਿੱਤਾ। ਠੀਕ ਹੈ ਜੀ, ਬਾਕੀ ਹੁਣ ਮੈਂ ਤੁਹਾਨੂੰ ਇਹ ਚੀਜ਼ ਸਮਝਾਉਂਦਾ ਕਿ ਹੈਂਡਸ਼ੇਕ ਕਿੱਦਾਂ ਕਰਦਾ ਹੈ, ਹੈਲੋ ਆਪਣੇ ਨਾਲ ਕਿੱਦਾਂ ਕਰਦਾ ਹੈ। ਠੀਕ ਆ, ਬਿਸਕਿਟ ਸਾਈਡ 'ਤੇ ਰੱਖ ਲਵਾਂ, ਦਿੱਤੇ ਨੇ ਬਿਸਕਿਟ ਮੰਗੀ ਜਾਣੇ ਆ। ਨੋ ਓਕੇ, ਕਮ ਹੈ ਸਿੱਟ, ਗੁੱਡ ਬੁਆਏ, ਇਹਦਾ ਸਿੱਟ। ਦੇਖੋ ਜਿੱਦਾਂ ਕਿ ਤੁਸੀਂ ਹੁਣ ਦੇਖਦੇ ਹਾਂ, ਆਪਾਂ ਜੋ ਵੀ ਕਹਿੰਦੇ ਹਾਂ ਮੰਨ ਰਿਹਾ, ਜਿਹੜੀ ਵੀ ਗੱਲ ਨੂੰ ਸਮਝਾਉਂਦੇ ਹਾਂ ਸਮਝਾ ਰਿਹਾ। ਠੀਕ ਹੈ ਜੀ, ਤੁਸੀਂ ਆਪਣੇ ਪੈਟ ਨੂੰ ਜਿੱਦਾਂ ਵੀ ਆਪਣਾ ਤੁਹਾਡਾ ਜਿਹੜਾ ਵੀ ਘਰ ਦੇ ਵਿੱਚ ਰੱਖਿਆ ਹੋਇਆ ਡੋਗ ਆ ਉਹਨੂੰ ਤੁਸੀਂ ਆ ਘਰੇ ਨੋਰਮਲ ਟ੍ਰੇਨ ਕਰ ਸਕਦੇ ਆ। ਬਹੁਤ ਟ੍ਰੇਨਰ ਨੇ ਜਿਹੜੇ ਪੇਨਟ ਲੈਂਦੇ ਨੇ, ਪੈਸਾ ਲੈਂਦੇ ਨੇ, ਅਸੀਂ ਆਹ ਸਿਖਾ ਦਾਂਗੇ, ਅਸੀਂ ਉਹ ਸਿਖਾ ਦਾਂਗੇ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਠੀਕ ਹੈ ਜੀ, ਇਹ ਆਪਣਾ ਬੱਚਾ ਹੀ ਆ, ਆਪਣੇ ਵਰਗਾ ਹੀ ਆ, ਜਿੱਦਾਂ ਦੇ ਆਪਾਂ ਆ ਮਾਂ ਪਿਓ ਦੇ ਬੱਚੇ ਉੱਦਾਂ ਦਾ ਇਹ ਆ। ਠੀਕ ਆ, ਇਹਦੇ ਲਈ ਆਪਾਂ ਹੀ ਇਹਦੇ ਮੌਮ ਅਤੇ ਇਹਦੇ ਲਈ ਫਾਦਰ ਆ। ਠੀਕ ਹੈ ਜੀ, ਕਿਉਂਕਿ ਜਦੋਂ ਲਿਆ ਸੀ ਨਾ ਇਸ ਬੱਚੇ ਨੂੰ ਵਿਚਾਰੇ ਨੂੰ ਕੁਛ ਨਹੀਂ ਪਤਾ ਮੈਂ ਕਿੱਥੋਂ ਆਇਆ, ਕਿੱਦਾਂ ਆਇਆ, ਕਿੱਦਾਂ ਨਹੀਂ ਆਇਆ। ਠੀਕ ਹੈ ਜੀ, ਸੋ ਇਹਨੂੰ ਆਪਾਂ ਹੁਣ ਸਿਖਾਉਣਾ ਹੈਲੋ ਕਰਨੀ, ਹੈਂਡ ਸ਼ੇਕ ਕਿੱਦਾਂ ਕਰਨਾ। ਠੀਕ ਹੈ ਜੀ, ਜਦੋਂ ਤੁਹਾਡੇ ਕੋਲ ਬਿਸਕਿਟ ਆ, ਠੀਕ ਹੈ, ਜਦੋਂ ਤੁਹਾਡੇ ਹੱਥ ਦੇ ਵਿੱਚ ਬਿਸਕਿਟ ਆ, ਤੁਸੀਂ ਇਹਨੂੰ ਬਿਸਕਿਟ ਦੇਣ ਤੋਂ ਪਹਿਲਾਂ ਜਦੋਂ ਤੁਹਾਡਾ ਪੈਟ ਆ ਜਿਹਨੂੰ ਤੁਸੀਂ ਟ੍ਰੇਨ ਕਰ ਰਹੇ ਆ, ਉਹਦਾ ਹੈਂਡ ਤੁਸੀਂ ਆਪਣੇ ਹੱਥਾਂ ਨਾਲ ਆਪ ਫੜ ਕੇ ਚੱਕਣਾ ਆ, ਚੱਕ ਕੇ ਅਤੇ ਉਹਨੂੰ ਕਹਿਣਾ ਹੈਲੋ। ਅਤੇ ਹੈਲੋ ਕਰਵਾਉਣ ਤੋਂ ਪਹਿਲਾਂ ਉਹਨੂੰ ਸਿੱਟ ਜ਼ਰੂਰ ਕਰਨਾ, ਉਹਨੂੰ ਬਿਠਾਉਣਾ ਬਿਠਾਉਣਾ ਜ਼ਰੂਰ ਆ ਕਿ ਉਹਨੂੰ ਪਤਾ ਲੱਗੇ ਕਿ ਮੈਨੂੰ ਸਿੱਟ ਕਿਹਾ ਅਤੇ ਮੈਂ ਬੈਠ ਗਿਆ। ਉਸ ਤੋਂ ਬਾਅਦ ਵਿੱਚ ਤੁਸੀਂ ਇਹਨਾਂ ਕਰਨੀ ਹੈਲੋ। ਠੀਕ ਹੈ ਜੀ, ਹੈਲੋ ਮੈਂ ਤੁਹਾਨੂੰ ਦੱਸਦਾ ਕਿੱਦਾਂ ਕਰਨੀ ਆ, ਹੱਥ 'ਚ ਤੁਹਾਡੇ ਬਿਸਕਿਟ ਹੋਣਾ ਚਾਹੀਦਾ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਚੀਜ਼ ਜਿਹੜੀ ਆਪਾਂ ਪੈਟ ਨੂੰ ਘਰ ਦੇ ਵਿੱਚ ਦਿੰਦੇ ਹਾਂ। ਠੀਕ ਹੈ ਜੀ, ਉਸ ਤੋਂ ਬਾਅਦ ਦੇ ਵਿੱਚ ਉਹਦਾ ਤੁਸੀਂ ਹੈਂਡ ਚੱਕਣਾ ਹੈਲੋ, ਇੱਦਾਂ ਹੈਲੋ ਕਰਦੀ ਉਹਦੇ ਨਾਲ, ਹੈਂਡ ਉਹਦਾ ਚੱਕ ਕੇ ਹੈਲੋ ਉਹਦੇ ਨਾਲ ਇੱਦਾਂ ਹੈਲੋ ਕਰਨੀ ਆ, ਤਾਂ ਕਿ ਉਹਨੂੰ ਪਤਾ ਲੱਗ ਸਕੇ ਕਿ ਮੇਰੇ ਨਾਲ ਹੈਲੋ ਹੋਈ ਆ। ਉਸ ਤੋਂ ਬਾਅਦ ਵਿੱਚ ਤੁਸੀਂ ਇਹਨੂੰ ਬਿਸਕਿਟ ਦੇ ਦੇਣਾ, ਜਦੋਂ ਇਹਦੇ ਹੈਂਡ ਚੇਕ ਹੋ ਗਿਆ, ਜਦੋਂ ਹੈਲੋ ਕਰ ਲਈ, ਉਸ ਤੋਂ ਬਾਅਦ ਤੁਸੀਂ ਇਹਨੂੰ ਬਿਸਕਿਟ ਦੇ ਦੇਣਾ, ਤਾਂ ਕਿ ਇਹਨੂੰ ਪਤਾ ਲੱਗ ਸਕੇ ਕਿ ਹਾਂ ਜੀ ਮੈਂ ਹੈਂਡ ਸ਼ੇਕ ਕੀਤਾ ਸੀ ਅਤੇ ਉਸ ਤੋਂ ਬਾਅਦ 'ਚ ਮੈਨੂੰ ਬਿਸਕਿਟ ਮਿਲਿਆ। ਕਿਉਂਕਿ ਪਹਿਲਾਂ ਜੋ ਆਪਾਂ ਸਿੱਟ ਕੇ ਕਿਹਾ, ਇਹਨੂੰ ਜੋ ਇਹਨੂੰ ਬੈਠਣ ਬਾਰੇ ਸਮਝਾਇਆ ਉਹ ਸਮਝ ਚੁੱਕਾ, ਇਹਨੂੰ ਪਤਾ ਲੱਗ ਗਿਆ ਕਿ ਮੈਂ ਬੈਠਣਾ ਅਤੇ ਤਾਂ ਚੀਜ਼ ਮਿਲਣੀ ਆ। ਠੀਕ ਆ, ਉਸ ਤੋਂ ਬਾਅਦ ਤੁਸੀਂ ਹੈਂਡ ਸ਼ੇਕ ਕਰਨਾ ਆ, ਜਦੋਂ ਹੈਂਡ ਸ਼ੇਕ ਕਰਨਾ ਆ ਅਤੇ ਇਹਨੂੰ ਉਹ ਵੀ ਪਤਾ ਲੱਗ ਜਾਣਾ ਕਿ ਮੈਂ ਹੈਂਡ ਸ਼ੇਕ ਕੀਤਾ ਅਤੇ ਮੈਨੂੰ ਤਾਂ ਬਿਸਕਿਟ ਮਿਲਿਆ। ਤੋ ਇਹ ਮੈਂ ਤੁਹਾਨੂੰ ਪਹਿਲਾਂ ਵੀ ਰਿਪੀਟ ਕਰ ਚੁੱਕਾ ਹਾਂ ਕਿ ਤੁਸੀਂ ਜ਼ਰੂਰੀ ਨਹੀਂ ਕਿ ਫਸਟ ਟਾਈਮ ਦੇ ਵਿੱਚ ਹੀ ਹੈਂਡ ਸ਼ੇਕ ਕਰਨ ਦਾ ਆਪਾਂ ਲੱਗ ਜਾਵੇ ਜਾਂ ਹੈਂਡ ਸ਼ੇਕ ਕਰਨਾ ਸਿੱਖ ਜਾਏ। ਠੀਕ ਆ, ਤੁਹਾਨੂੰ ਪਤਾ ਕੀ ਆ, ਉਹ ਗੱਲ ਨੂੰ ਵਾਰ ਵਾਰ ਰਿਪੀਟ ਵੀ ਕਰਨਾ ਪੈ ਸਕਦਾ ਕਿ ਤੁਸੀਂ ਉਹਨੂੰ ਰਿਪੀਟ ਕਰੋ, ਬਿਸਕਿਟ ਹੱਥ 'ਚ ਫੜੋ, ਸਿੱਟ ਕਹੋ, ਬੈਠ ਜਾਊਗਾ, ਉਸ ਤੋਂ ਬਾਅਦ ਵਿੱਚ ਤੁਸੀਂ ਉਹਦਾ ਹੈਂਡ ਆਪਣੇ ਹੈਂਡ ਨਾਲ ਚੱਕ ਕੇ ਅਤੇ ਉਹਨੂੰ ਕਹਿਣਾ ਹੈਲੋ, ਕਿ ਉਹਨੂੰ ਪਤਾ ਲੱਗ ਗਿਆ ਕਿ ਮੈਨੂੰ ਹੈਲੋ ਕਿਹਾ ਅਤੇ ਮੈਨੂੰ ਚੀਜ਼ ਤਾਂ ਹੀ ਮਿਲਣੀ ਆ। ਅਤੇ ਉਸ ਤੋਂ ਪਹਿਲਾਂ ਤੁਸੀਂ ਇਹਨੂੰ ਚੀਜ਼ ਦੇਣੀ ਨਹੀਂ ਜਦ ਤੱਕ ਆਪਣੇ ਆਪ ਹੈਲੋ ਨਹੀਂ ਕਰਦਾ। ਠੀਕ ਹੈ ਜੀ, ਥੱਕ ਗਿਆ ਹੈ, ਇਹਦਾ ਪੈ ਗਿਆ ਲੰਮਾ, ਅਤੇ ਬਿਸਕਿਟ ਖਾਣਾ ਨਹੀਂ, ਹੋਰ ਖਾਣਾ ਹੈ, ਪਤਾ ਹੈਗਾ ਆ ਕਿ ਚੀਜ਼ ਖਾਣੀ ਆ, ਕੱਲ੍ਹ ਸ਼ਹਿ ਉਹਨੂੰ ਚੱਕਦਾ ਤਾਂ ਕੋਈ ਗੱਲ ਨਹੀਂ।
चलो ये तो हो गया अपना हैंडशेक का, क्योंकि मैं पहला हैंडशेक करके बिस्किट दे चुका हाँ। ठीक है जी, उस तो बाद हम एक तुम होर दसदा कि सुनी है वो भी चीज़ हमें समझाने उसका कमर सिर्फ देखो पता सारा ही आ बिस्किट हाथ जहाँ बैठ गया। ठीक है, इन्हें हम उदों तक खानी नहीं जदों तक आप इन कहें नहीं, तो कोई भी दसूंगा मैंने कि समझाया तो कि सिखाया। देखो बहुत दौर होंगे घर के जेडे आप पैट रखे हैं, ये माड़ी गल नहीं है कि चलो जो आप चीज़ दिने रखते हो दौड़ के जाके भज के खाता क्योंकि उन्होंने भुख लगी होंगी है जो पता हों कि मेरी चीज़ है तो मैं खानी है। ठीक है, तो इनू उस चीज़ की मैं ट्रेनिंग दी हुई है कि उन्होंने उदों तक नहीं खाना जदों तक आप दस दे। ठीक है जी, आएगा जी बिस्किट क्लोज आया हो आएगा जी बिस्किट तो आज ऑस्कर बैठा इतने। ठीक है जी, हम मैं लगता बिस्किट नीचे रखना आखो बिस्किट रख दिता तो उदों तक इन्हें खाना नहीं जलों तक आप इन कहते नहीं। ठीक है जी, जरूरी नहीं समझा इशारा करना, मैं तुम्हें यह भी सारी गल समझाऊंगा कि आपको किदा सिखाइए जी। ऑस्कर इट, देखो जो आप इट गया उदों ये खान गया, इनू पता कि मैं खाने के लिए कहा तो इस करके फिर वो खान गया। तो मैं तुम्हें यह भी गल समझा इनू आप चीज कि सिखाई उद्दे मेरे को एक लास्ट होर है हाफ बिस्किट मैं इसे करके रखिया जी कि तू दस सका कि यह कि सीखा इस चीज़ में। ठीक है जी, तो ब्लॉग थोड़ा लंबा हो रहा कोई गल नहीं हो लेंगे ताे नॉलेज आए तुम अपने पेट में सिखा सकते हैं पेट में समझा सकते हैं पूरी तरह ट्रेन कर सकते हैं। सो चलो देखते हैं तो इनू कि चीज़ समझाई मैं तुम्हें दसदा। देखो बिस्किट ताे हाथ के बच्चे पहला बैठन कहना सिट और पहले बैठ गया पता आया कि मैंने बैठन कहना जो बैठन का नाम देखो पता लग गया हैलो गुड बॉय रहन गुड बॉय। देखो सारा कुछ पता हैंडशेक करने गया अदरस हैंडशेक करने लिया जा बैठने लग गया। ठीक है जी, आएगा जी बिस्किट तो यू आप रखना नीचे यू मैं तुम दसूँगा कि समझाया। देखो बिस्किट को रख देना तुम्हें नीचे जो ता पेट दूर बैठा होगा वो दूर जाके चीज़ रखनी है। ठीक है, वो को दूर रखनी है जो दौड़ूगा तो खाने के लिए भज के आऊगा ओबियस खाने के लिए पहले खवा दीए तो फिर तुम दस दें ऑस्कर इट। देखो उन्होंने कहा कि उन्हें चीज़ खाधी है। ठीक है जी, तो बाकी मैं तुम दसदा कि इनू आप चीज़ कि सिखाई है क्यों नहीं जी ट्रेनिंग चल रही है तुम दसदा मैं गलबात। देखो जो थोड़े को पेट आदमी काफ़ी दूर जाके वो खाना बिस्किट जो भी थोड़े को जो मैं दस चुका किसी तरह की भी चीज़ है खाने वाली जो आप पेट को घर दें सिर्फ मिठा नहीं देना स्वादी चीज़ नहीं देनी जो नमक ऑयली फूड भी बिल्कुल नहीं देना। ठीक है जी, तुम ये बिस्किट जोड़ा अपने पेट तो थोड़ा जहा दूर रख देना है तो उन्होंने पता है कि खाने वाली चीज़ आओगे असा उन्हें दौड़ के जाना ही खाण। ठीक है जी, जो वह खाण जाऊगा तो तुम्हें उन्होंने रोकना है चाहे तो उन्होंने मारना बिल्कुल नहीं डॉग ने बिल्कुल नहीं मारना चाहे वो गलती भी करता डॉग को कभी नहीं मारना चाहिए डॉग को ही नहीं बल्कि किसी भी एनिमल को नहीं मारना चाहिए जिदा के आप उदा के वो आ। सो सिर्फ एक बोल नहीं सकते अपने वालों बोलते भी आप समझ नहीं लगती। ठीक है जी, सो हमने जिड़िया चीज़ा समझाइया वो आप दस बारे सू समझ लग जाती है ये ही इस तरह आप ट्रेन करना तुम अपने पेट को भी ट्रेन करो कि वो गल तू समझ लग सके जी गल उन्होंने समझ लग सके। ठीक है, रही गल तो यही ईट कर ना तो अपने पेट के को काफ़ी दूर रख देना बिस्किट जो भी होगा जी चीज़ तुम्हें देनी है तो उन्हें खाण जाना जो उन्होंने रोकना है चाहे डरा स्टॉप नो इदा गल कहनी चाहे नो कहना चाहे स्टॉप कहना जो मर्जी जो तुम सही लगता अपने आप में जो तुम जो तुम बैटर लगता कि तुम उन्होंने कह सकते हैं जो रोक सकते किसी तरह भी चाहे उन्होंने डरा है चाहे इदा करके डरा है डॉग ने जदों भी डॉग ने अपने आप स्टे हो जाना उन्होंने पता लग जाना कि मैनू उन्हें खाने नहीं किया तो वह मैं डरा पाया तो जो फिर तुम बाद बैठ रहना फिर उन्होंने कहना ईट जो भी इदा तुम्हें कहना ईट हाले मैं बिस्किट रखा नहीं धरा माड़ा मार कैमरा जहाँ देखो ईट के नाम से कि बोलता है अलग ईट हाँ देखो खाने मेरे को कुछ नहीं है लेकिन फिर भी इन पता है मेरे गुगे तेन पता है कि ईट कहू कहते हैं ना तुम उन्होंने स्टॉप करना उन्हें रुक जाना जो तुम उन्होंने कहना उन्हें बैठा ही रहना वो निगाह जी खाने वाली चीज़ वाल रहनी है कि मेरी चीज़ पई है उत्थे
ਉਹਦਾ ਸਾਰਾ ਫੋਕਸ ਉੱਧਰ ਹੋਣਾ ਕਿ ਮੈਂ ਉਹਨੂੰ ਖਾਣਾ ਆ ਜਾ ਕੇ, ਠੀਕ ਹੈ ਜੀ। ਅਤੇ ਤੁਸੀਂ ਥੋੜ੍ਹਾ ਸਾਈਡ ਹੋਣਾ, ਉਹਨੇ ਉੱਠਣ ਦੀ ਟਰਾਈ ਕਰਨੀ ਆ, ਤੁਸੀਂ ਫੇਰ ਸਟੋਪ ਕਰਨਾ, ਫਿਰ ਉਹਨੂੰ ਰੋਕਣਾ, ਨੋ ਕਹਿਣਾ, ਨੋ ਨਹੀਂ ਬਿਲਕੁਲ ਨਹੀਂ, ਨੋ ਕਹਿਣਾ ਅਤੇ ਉਹਨੇ ਰੁਕ ਜਾਣਾ। ਉਸ ਤੋਂ ਬਾਅਦ ਤੁਸੀਂ ਬੈਠੇ ਰਹੇ, ਫਿਰ ਤੁਸੀਂ ਆਪਣੇ ਹੈਂਡ ਨਾਲ ਇਸ਼ਾਰਾ ਕਰਨਾ ਈਟ। ਜਦੋਂ ਤੁਸੀਂ ਇੱਦਾਂ ਕਹਿਣਾ, ਉਹਨੇ ਫਿਰ ਜਾਣਾ ਜ਼ਰੂਰ ਹੈ ਉਹਨੇ, ਪਰ ਡਰਦੇ ਡਰਦੇ ਨਹੀਂ ਜਾਣਾ। ਮੇ ਵੀ ਹੋ ਸਕਦਾ ਉਹ ਫਸਟ ਟਾਈਮ ਨਾ ਉੱਠੇ, ਜਦੋਂ ਤੁਸੀਂ ਕਹੋ ਈਟ ਉਹ ਨਾ ਉੱਠੇ, ਕਿਉਂਕਿ ਉਹਨੂੰ ਡਰ ਹੋਣਾ ਕਿ ਮੈਨੂੰ ਪਹਿਲਾਂ ਦੀ ਥੋੜ੍ਹਾ ਡਰਾਇਆ ਅਤੇ ਹੁਣ ਵੀ ਸ਼ਾਇਦ ਮੇਰੇ ਮਾਰ ਨਾ ਦੇਵੇ, ਠੀਕ ਹੈ। ਪਰ ਫਿਰ ਤੁਸੀਂ ਦੁਬਾਰਾ ਰਿਪੀਟ ਕਰਨਾ ਕਿ ਈਟ, ਉਹ ਉੱਠ ਕੇ ਜਾਊਗਾ, ਉਹਨੇ ਡਰਦੇ ਡਰਦੇ ਨਹੀਂ ਜਾਣਾ ਅਤੇ ਉਹਨੇ ਉਹ ਜਾ ਕੇ ਚੀਜ਼ ਖਾ ਲੈਣੀ ਆ। ਸੋ ਇਹ ਸੀਗੀ ਆਪਾਂ ਇਹਨੂੰ ਸਮਝਾਉਣਾ ਕਿ ਆਪਾਂ ਇਹਨੂੰ ਕਿੱਦਾਂ ਚੀਜ਼ ਦੇਣੀ ਆ, ਅਤੇ ਇਹਨੇ ਕਿੱਦਾਂ ਖਾਣੀ ਆ, ਅਤੇ ਕਿੱਦਾਂ ਕਹਿਣਾ ਮੰਨਣਾ, ਅਤੇ ਇਹਨੂੰ ਆਪਾਂ ਕਿੱਦਾਂ ਟ੍ਰੇਨ ਕਰਨਾ, ਠੀਕ ਆ ਜੀ। ਅਤੇ ਉਹ ਤੋਂ ਉਹ ਤੁਹਾਡੇ ਪੈਟ ਨੂੰ ਪਤਾ ਲੱਗ ਜਾਣਾ ਕਿ ਜਦੋਂ ਮੈਨੂੰ ਕਹਿਤਾ ਸਟੇ ਜਾਂ ਸਟੋਪ, ਅਤੇ ਮੈਂ ਉੱਥੇ ਰੁਕਣਾ ਆ, ਅਤੇ ਜਦੋਂ ਉਹਨੇ ਕਹਿਤਾ ਈਟ, ਅਤੇ ਉਦੋਂ ਮੈਂ ਉਹ ਚੀਜ਼ ਖਾਣੀ ਆ ਜਾ ਕੇ, ਠੀਕ ਹੈ ਜੀ। ਤੁਹਾਨੂੰ ਮੈਂ ਤਿੰਨ ਚੀਜ਼ਾਂ ਇਹਦੇ ਵਿੱਚ ਦੱਸ ਦਿੱਤੀਆਂ ਆਪਣੇ ਬਲੌਗ ਦੇ ਵਿੱਚ ਕਿ ਔਸਕਰ ਨੂੰ ਇਹ ਤਿੰਨ ਚੀਜ਼ਾਂ ਕਿੱਦਾਂ ਸਿਖਾਈਆਂ। ਬਾਕੀ ਵਿੰਟਰਸ ਆ ਰਿਹਾ ਜਲਦੀ, ਸੋ ਮਹੀਨਾ ਕੁ ਰਹਿ ਗਿਆ ਆ, 1 ਮੰਥ ਹੋ ਰਿਹਾ, ਵਿੰਟਰਸ ਆ ਰਿਹਾ, ਫਿਰ ਔਸਕਰ ਲਈ ਨਿਊ ਕਲੋਥਸ ਲੈਣ ਜਾਵਾਂਗੇ ਜਾਂ ਇਹ ਪਾਊਗਾ, ਤੁਹਾਨੂੰ ਪਤਾ ਚੀਜ਼ ਇਹ ਵੀ ਬ੍ਰਾਂਡ ਏ ਪਾਉਂਦਾ ਸਟਾਰਟਿੰਗ ਤੋਂ। ਸੋ ਉਹਦੇ ਲਈ ਵੀ ਆਪਾਂ ਉਸ ਟਾਈਮ ਬਲੌਗ ਬਣਾਵਾਂਗੇ ਕਿ ਇਹਦੇ ਕਲੋਥਸ ਕਿੱਥੋਂ ਲੈਂਦੇ ਹਾਂ ਜਾਂ ਕਿੱਦਾਂ ਬਾਏ ਕਰਦੇ ਹਾਂ ਜਾਂ ਕਿੰਨਾ ਪੈਸਾ ਲੱਗਦਾ ਉੱਤੇ ਜਾਂ ਕਿੰਨੇ ਦੀ ਚੀਜ਼ ਆ, ਅਤੇ ਨਾਲ ਸਾਨੂੰ ਕੀ ਔਫਰ ਮਿਲਦੀ ਆ ਅਤੇ ਕਿੱਥੋਂ ਲੈ ਕੇ ਆਉਂਦੇ ਹਾਂ। ਅਤੇ ਇਹ ਤਾਂ ਸੀਗੀ ਜੀ ਔਸਕਰ ਦੀ ਟ੍ਰੇਨਿੰਗ ਦੀ ਗੱਲ। ਸੋ ਬਾਕੀ ਜੇ ਤੁਹਾਡਾ ਕੋਈ ਕੁਐਸਚਨ ਹੈਗਾ ਆ, ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਆ ਜਾਂ ਜਿਹੜੀ ਚੀਜ਼ ਤੁਹਾਨੂੰ ਨਹੀਂ ਸਮਝ ਲੱਗੀ, ਤੁਸੀਂ ਮੇਰੇ ਬਲੌਗ ਉੱਤੇ ਕਮੈਂਟ ਡਰੋਪ ਕਰ ਸਕਦੇ ਆ, ਕੋਈ ਵੀ ਗੱਲ ਜਿਹੜੀ ਤੁਹਾਨੂੰ ਨਹੀਂ ਸਮਝ ਲੱਗੀ, ਜਾਂ ਮੈਂ ਨੈਕਸਟ ਬਲੌਗ ਕਿੱਦਾਂ ਦਾ ਲੈ ਕੇ ਆਵਾਂ ਔਸਕਰ ਦੇ ਰਿਲੇਟਡ, ਤੁਹਾਨੂੰ ਕਿਹੜੀ ਚੀਜ਼ ਨਹੀਂ ਸਮਝ ਲੱਗੀ, ਮੈਂ ਉੱਦਾਂ ਦਾ ਬਲੌਗ ਨੈਕਸਟ ਟਾਈਮ ਲੈ ਕੇ ਆਊਂਗਾ। ਸੋ ਇਹ ਸੀਗਾ ਮੇਰਾ ਅੱਜ ਦਾ ਬਲੌਗ ਕਿ ਆਪਾਂ ਔਸਕਰ ਨੂੰ ਕਿੱਦਾਂ ਟ੍ਰੇਨ ਕੀਤਾ। ਹਾਂਜੀ, ਇਹ ਤਾਂ ਸੀਗਾ ਜੀ ਔਸਕਰ ਦਾ ਟ੍ਰੇਨਿੰਗ ਬਲੌਗ, ਅਤੇ ਉਹ ਮੈਂ ਤੁਹਾਨੂੰ ਜਿੰਨੀਆਂ ਵੀ ਚੀਜ਼ਾਂ, ਪਹਿਲਾਂ ਬੈਠਣਾ ਸਿਖਾਇਆ, ਫਿਰ ਹੈਂਡਸ਼ੇਕ ਕਰਨਾ ਸਿਖਾਇਆ, ਫਿਰ ਈਟ ਕਰਨਾ, ਇਹਨੂੰ ਆਪਾਂ ਕਿੱਦਾਂ ਰੋਕਣਾ ਅਤੇ ਕਿੱਦਾਂ ਇਹਨੇ ਖਾਣਾ ਆ, ਆਪਣੇ ਕਹੇ 'ਤੇ ਖਾਣਾ ਜਾਂ ਆਪਣਾ ਕਹਿਣਾ ਕਿੱਦਾਂ ਮੰਨਦਾ, ਤੁਹਾਨੂੰ ਸਾਰਾ ਕੁਛ ਮੈਂ ਦਿਖਾ ਚੁੱਕਾ, ਅਤੇ ਵੀਡੀਓ ਦੇ ਵਿੱਚ ਤੁਸੀਂ ਇਹਨੂੰ ਕਿੱਦਾਂ ਆਪਣੇ ਪੈਟ ਨੂੰ ਟ੍ਰੇਨ ਕਰ ਸਕਦੇ ਹਾਂ। ਅਤੇ ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਰਿਪੀਟ ਕੀਤੀ ਆ ਅਤੇ ਹੁਣ ਵੀ ਕਹਿ ਰਿਹਾ ਕਿ ਉਹ ਜ਼ਰੂਰੀ ਨਹੀਂ ਕਿ ਉਹ ਬਰੀਡ ਡੋਗ ਆ ਜਾਂ ਸਟਰੀਟ ਡੋਗ ਆ, ਅਤੇ ਮੇਰੇ ਘਰ ਦੇ ਆਲੇ ਦੁਆਲੇ ਜਾਂ ਮੇਰੇ ਜਿੱਥੇ ਵੀ ਮੈਂ ਰਹਿੰਦਾ ਜਾਂ ਮੇਰੇ ਸਟੋਰ ਦੇ ਆਲੇ ਦੁਆਲੇ ਇੱਦਾਂ ਦੇ ਐਨੀਮਲ ਸਟਰੀਟ ਡੋਗ, ਛੋਟੇ ਛੋਟੇ ਪੱਪੀ ਵੀ ਹੈਗੇ ਆ ਜਿਨ੍ਹਾਂ ਨੂੰ ਮੈਂ ਇਹ ਸਾਰਾ ਕੁਝ ਸਮਝਾਇਆ ਹੋਇਆ, ਅਤੇ ਉਹ ਮੇਰਾ ਕਹਿਣਾ ਵੀ ਮੰਨਦੇ ਆ ਜੋ ਮੈਂ ਉਹਨਾਂ ਨੂੰ ਕਹਾਂ ਅਤੇ ਉਹ ਕਰਦੇ ਆ, ਕਿਉਂਕਿ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਆ, ਅਤੇ ਜਿੱਦਾਂ ਦੀ ਆਪਾਂ ਉਹਨੂੰ ਨੌਲੇਜ ਦੇਣੀ ਆ ਜਾਂ ਜਿੱਦਾਂ ਦੀ ਉਹਨੂੰ ਸੈਂਸ ਦੇਣੀ ਆ ਜਾਂ ਜਿੱਦਾਂ ਉਹਨੂੰ ਆਪਾਂ ਟ੍ਰੇਨ ਕਰਨਾ, ਉਹਨੇ ਉੱਦਾਂ ਹੀ ਚੱਲਣਾ। ਅਤੇ ਦੇਖ ਲਓ ਔਸਕਰ, ਬਸ ਇਹਨੂੰ ਗਰਮੀ ਜ਼ਿਆਦਾ ਫੀਲ ਹੁੰਦੀ ਆ, ਅਤੇ ਇਹ ਵਾਲੀ ਬਰੀਡ ਜਿਹੜੀ ਹੁੰਦੀ ਆ ਜਿਹਨੂੰ ਆਪਾਂ ਕਹਿੰਦੇ ਹਾਂ ਅਮੈਰੀਕਨ ਬੁਲੀ, ਅਤੇ ਇਹਨਾਂ ਨੂੰ ਜ਼ਿਆਦਾਤਰ ਗਰਮੀ ਬਹੁਤ ਲੱਗਦੀ ਹੁੰਦੀ ਆ। ਸੋ ਔਸਕਰ ਆ ਜਾ ਕੰਮ ਆ, ਆਹ ਦੇਖੋ ਜੀ ਕੈਲਸ਼ੀਅਮ ਬੋਨ, ਇਹਨੂੰ ਮੈਂ ਇਹੀ ਦਿੰਦਾ ਸਟਾਰਟਿੰਗ ਤੋਂ ਹੀ ਅਤੇ ਅੱਜ ਤੱਕ ਇਹੀ ਦਿੱਤੀ ਆ ਕੈਲਸ਼ੀਅਮ ਬੋਨ ਰੂਲਸ ਦੀ। ਅਤੇ ਔਸਕਰ ਕੰਮ ਯਾਰ, ਆ ਜਾ ਮੇਰਾ ਪੁੱਤ, ਆ ਜਾਓ ਆ ਜਾਓ ਆ ਜਾਓ, ਸ਼ਾਬਾਸ਼ ਸ਼ਾਬਾਸ਼ ਗੁੱਡ ਬੋਏ, ਅਤੇ ਆ ਰਿਹਾ ਸੋਹਣਾ ਸਾਡਾ, ਲਓ ਦੇਖੋ ਜਨਾਬ ਉਹਨਾਂ ਨੂੰ ਗੰਦਾ ਹੋਇਆ ਆ, ਨਹਾਉਣੇ ਵਾਲਾ ਹੋਇਆ, ਐਲਤਾ ਥੋੜ੍ਹੀ ਆ ਕਰਦਾ ਕਿਤੇ, ਇਹ ਐਲਤਾ ਭੇਡ ਮੇਰੀ ਥੋੜ੍ਹੀ ਕਰਦੀ, ਐਲਤਾ ਥੋੜ੍ਹੀ ਕਰ, ਲੈ ਲੈ ਲੈ, ਆਹ ਤਾਂ ਬਹੁਤ ਪਤਾ ਤੈਨੂੰ ਭੇਡੂ ਆ ਜਾ, ਆ ਕੱਟ ਦੇ ਕਹਿੰਦੇ ਕੱਟ ਦੇ ਬਹੁਤਾ, ਦੇਖੋ ਆ ਦੇਖੋ, ਇੱਦਾਂ ਨਹੀਂ ਕੁਛ ਵੀ ਕਹਿੰਦੇ, ਇਹ ਬੜੇ ਪਿਆਰੇ ਹੁੰਦੇ ਆ, ਜ਼ਰੂਰੀ ਨਹੀਂ ਕਿ ਇਹੀ ਅਤੇ ਸਟਰੀਟ ਡੋਗ ਨਹੀਂ, ਸਾਰੇ ਜਿੱਦਾਂ ਦੇ ਵੀ ਬੱਚੇ ਆ ਸਾਰੇ ਇੱਕੋ ਜਿਹੇ ਹੁੰਦੇ ਆ। ਸੋ ਆਪਣਾ ਸੀਗਾ ਅੱਜ ਦਾ ਟ੍ਰੇਨਿੰਗ ਬਲੌਗ, ਅਤੇ ਔਸਕਰ ਨੂੰ ਕਿੱਦਾਂ ਟ੍ਰੇਨ ਕੀਤਾ। ਬਾਕੀ ਜੇ ਕੋਈ ਚੀਜ਼ਾਂ ਰਹਿ ਗਈਆਂ ਸਿੱਖਣ ਵਾਲੀਆਂ, ਸਿਖਾਉਣ ਵਾਲੀਆਂ, ਜੋ ਵੀ ਆ, ਤੁਸੀਂ ਆਪਣਾ ਕਮੈਂਟ ਡ੍ਰੌਪ ਕਰ ਦਿਓ, ਤਾਂ ਕਿ ਜਿਹੜੇ ਵੀ ਕਮੈਂਟ ਜ਼ਿਆਦਾ ਹੋਣਗੇ ਮੈਂ ਉੱਦਾਂ ਦੀ ਹੀ ਵੀਡੀਓ ਲੈ ਕੇ ਆਊਂਗਾ ਅੱਗੇ ਦੀ, ਅਤੇ ਉੱਦਾਂ ਦਾ ਹੀ ਮੈਂ ਬਲੌਗ ਲੈ ਕੇ ਆਊਂਗਾ ਆਪਣਾ, ਜਿਹੜੀ ਚੀਜ਼ ਤੁਹਾਨੂੰ ਨੀਡ ਆਊਗੀ, ਜੋ ਤੁਸੀਂ ਕਹੋਗੇ ਕਿ ਹਾਂ ਸਾਨੂੰ ਆਹ ਚੀਜ਼ ਚਾਹੀਦੀ ਆ ਅਤੇ ਅਸੀਂ ਆਹ ਚੀਜ਼ ਦੇਖਣੀ ਆ, ਤੁਸੀਂ ਕਮੈਂਟ ਡ੍ਰੌਪ ਕਰੋ ਆਪਣਾ ਕਮੈਂਟ ਬੋਕਸ ਦੇ ਵਿੱਚ ਜਾ ਕੇ, ਅਤੇ ਮੈਂ ਨੈਕਸਟ ਬਲੌਗ ਜਿਹੜਾ ਆਪਣਾ ਉੱਦਾਂ ਦਾ ਹੀ ਬਣਾਊਂਗਾ। ਅਤੇ ਬਾਕੀ ਜਿਨ੍ਹਾਂ ਨੇ ਮੈਨੂੰ ਨਹੀਂ ਸਬਸਕ੍ਰਾਈਬ ਕੀਤਾ, ਮੈਂ ਹਰ ਇੱਕ ਬਲੌਗ ਦੇ ਵਿੱਚ ਜਾਂ ਹਰ ਇੱਕ ਵੀਡੀਓ ਦੇ ਵਿੱਚ ਰਿਪੀਟ ਕਰਦਾ ਹੁੰਦਾ, ਅਤੇ ਪਲੀਜ਼ ਸਬਸਕ੍ਰਾਈਬ ਮਾਈ ਚੈਨਲ ਐਂਡ ਬੈੱਲ ਬਟਨ 'ਤੇ ਜ਼ਰੂਰ ਪ੍ਰੈਸ ਕਰ ਦੇਣਾ, ਤਾਂ ਕਿ ਨੈਕਸਟ ਬਲੌਗ ਜਾਂ ਨੈਕਸਟ ਵੀਡੀਓ ਜਦੋਂ ਵੀ ਮੈਂ ਅਪਲੋਡ ਕਰਾਂ ਅਤੇ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਅਤੇ ਸੇਮ ਨੇਮ ਆ ਰੱਤੂ ਫਿਟਨੈਸ, ਇੰਸਟਾਗ੍ਰਾਮ 'ਤੇ ਵੀ ਰੱਤੂ ਫਿਟਨੈਸ, ਸਨੈਪਚੈਟ 'ਤੇ ਹੈਗਾ ਰੱਤੂ ਡੋਟ ਫਿਟਨੈਸ, ਅਤੇ ਫੇਸਬੁੱਕ 'ਤੇ ਵੀ ਰੱਤੂ ਫਿਟਨੈਸ। ਬਾਕੀ ਤੁਸੀਂ ਜਿਨ੍ਹਾਂ ਨੇ ਨਹੀਂ ਫੋਲੋ ਕੀਤਾ ਪਲੀਜ਼ ਫੋਲੋ ਕਰ ਸਕਦਾ ਜਾ ਕੇ, ਕਿਉਂਕਿ ਮੈਂ ਬਾਕੀ ਜਿਹੜੀਆਂ ਵੀ ਛੋਟੀਆਂ ਛੋਟੀਆਂ ਵੀਡੀਓ ਬਣਾਉਂਦਾ ਜਾਂ ਛੋਟੀਆਂ ਛੋਟੀਆਂ ਕਲਿੱਪ ਜਾਂ ਕਹਿ ਸਕਦੇ ਹਾਂ ਸਨੈਪਚੈਟ ਦੇ ਸਟਰੀਕ ਬਣਾਉਂਦਾ ਨਾ, ਉਹਨਾਂ ਨੂੰ ਮੈਂ ਤੁਹਾਨੂੰ ਪਤਾ ਯੂਟਿਊਬ 'ਤੇ ਸ਼ੇਅਰ ਨਹੀਂ ਕਰ ਸਕਦਾ। ਸੋ ਉਹ ਵੀ ਕਾਫੀ ਵਧੀਆ ਹੁੰਦੀਆਂ ਆ, ਕਾਫੀ ਫਨੀ ਵੀ ਹੁੰਦੀਆਂ, ਕਿਉਂਕਿ ਅਸੀਂ ਜਿੰਨੀ ਵੀ ਜੋ ਵੀ ਦਿਨ ਦੇ ਵਿੱਚ ਕਰਦੇ ਹਾਂ ਛੋਟੀ ਮੋਟੀ ਹੈਲਚੌਲ, ਜਿਹਨੂੰ ਕਹਿ ਸਕਦੇ ਹਾਂ ਕਿ ਆਪਾਂ ਖੱਪ ਖਾਨਾ ਕਹਿ ਸਕਦੇ ਹਾਂ,
जिनी भी असी खप करते हैं जो भी असी दिन करते हैं उन्होंने मैं अपने स्नैपचैट के स्ट्रीक दे जां फिर मैं उहदियां स्टोरियां अपलोड कर दिंदा जां मैं इंस्टाग्राम ते अपलोड करदा हुंदा। सो इस करके मैं तुहानूं कहिंदा कि ब्लॉग नूं थोड़ा जिहा टाइम लग जांदा, कम से कम वीक तां लग ही जांदा आ। ते तुसीं मैनूं इंस्टाग्राम स्नैपचैट एंड फेसबुक ते फॉलो कर सकदे आ, सेम नेम आ रत्तू फिटनेस, स्नैपचैट ते रत्तू डॉट फिटनेस ते फेसबुक ते रत्तू फिटनेस। ते तुसीं प्लीज़ फॉलो करो मैनूं, ते जिहड़ी मेरी छोटी वीडियो जां क्लिप जो भी मैं लैंदा आ उत्ते मैं जरूर शेयर करदा। सो तुहानूं डेली दी अपडेट उत्थे मिलदी रहेगी जो भी असीं दिन दे विच करदे, क्योंकि मैं मोस्टली डेली तो मैं अपलोड करता ही हाँ यदि जो चाहे स्ट्रीक करा चाहे स्टोरी करा इंस्टाग्राम से ना जो भी आ सेम प्लीज़ फॉलो कर लियो। तो बाकी थैंक यू, तुसी मैं इन्ना प्यार दिता, मैं तो प्यार की खातर इतने तक आया, तो सारे लव यू आ, तो मैं इन्नी सपोर्ट करते हैं तो गांह भी इदा सपोर्ट करते रहोंगे। बाकी जिन्होंने फॉलो नहीं किया फॉलो जरूर कर लियो। टेक केयर जी, मिलते हैं जल्दी नैक्सट ब्लॉग के नाल।